You are watching Channel Y. Channel Y, a South Asian Canadian channel. Y मीडिया ग्रुप ਵੱਲੋਂ ਰੇਡੀਓ Y ਔਰ ਚੈਨਲ Y ਦੇ ਉੱਤੇ ਸੰਦੀਪ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੈਲਕਮ। ਥੈਂਕ ਯੂ ਸੋ ਮਚ ਯੁੱਧਵੀਰ ਜੀ ਐਂਡ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਹਾਏ, ਬੋਨਜੂਰ। ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਸੰਦੀਪ ਜੀ, ਸਿੱਧਾ ਸਵਾਲ ਇਹ ਹੈਗਾ ਹੈ ਕਿ ਇਸ ਵੇਲੇ ਬ੍ਰੈਂਪਟਨ ਨਾਰਥ ਇੱਕ ਐਸੀ ਰਾਈਡਿੰਗ ਹੈਗੀ ਹੈ ਜਿਹੜੀ ਆਲਰੇਡੀ NDP ਦੇ ਕੋਲ ਸੀਗੀ, ਤਾਂ ਫਿਰ ਇੱਥੇ ਨੋਮੀਨੇਸ਼ਨ ਓਪਨ ਕਿਉਂ ਕੀਤੀ ਗਈ? ਇਹ ਸਵਾਲ ਕਈ ਲੋਕਾਂ ਦੁਆਰਾ ਪੁੱਛਿਆ ਜਾ ਰਿਹਾ ਹੈ। ਸੋ ਯੁੱਧਵੀਰ ਜੀ, ਤੁਹਾਡਾ ਪਹਿਲਾ ਹੀ ਕੁਐਸਚਨ ਬਹੁਤ ਵਧੀਆ ਕੁਐਸਚਨ ਆ ਐਂਡ ਸੋ ਇੱਕ ਚੀਜ਼ ਸਮਝਣੀ ਪਵੇਗੀ ਕਿ NDP ਦੀ ਇਹ ਜਿਹੜੀ ਸੀਟ ਆ, ਇਹਨੇ ਇੱਕ ਚੀਜ਼ ਸਾਬਤ ਕੀਤੀ ਆ ਕਿ ਜਿਹਨੂੰ ਐਕਚੁਅਲ ਡੈਮੋਕ੍ਰੇਸੀ ਕਹਿੰਦੇ ਆ ਉਹ ਇਸ ਪਾਰਟੀ ਦੇ ਵਿੱਚ ਆ। ਸੋ ਇੱਦਾਂ ਨਹੀਂ ਆ ਕਿ ਵੰਸ ਯੂ ਹੈਵ ਬੀਨ ਇਲੈਕਟਡ ਐਂਡ ਉਸ ਤੋਂ ਬਾਅਦ ਚੋਂ ਜਿਹੜੀ ਰਾਈਡਿੰਗ ਦੇ ਵਿੱਚ ਜਿਹੜੇ ਬਾਕੀ ਲੋਕ ਨੇ ਉਹ ਸਿਟਿੰਗ ਇਨਕੰਬੈਂਟ ਨੂੰ ਚੈਲੰਜ ਨਹੀਂ ਕਰ ਸਕਦੇ। ਸਾਰੇ ਦੇ ਸਾਰੇ ਕੈਂਡੀਡੇਟ ਜਿਹੜੇ ਹੁੰਦੇ ਨੇ ਉਹਨਾਂ ਦੀਆਂ ਨੋਮੀਨੇਸ਼ਨਸ ਹੁੰਦੀਆਂ ਨੇ। ਹਾਂਜੀ, ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜ਼ਿਆਦਾਤਰ ਸੀਟਸ ਦੇ ਉੱਤੇ ਜਿਹੜਾ ਇਨਕੰਬੈਂਟ ਹੁੰਦਾ ਆ ਉਹਨੂੰ ਉਹਦੇ ਅਗੇਂਸਟ ਕੋਈ ਖੜਦਾ ਨਹੀਂ ਹੈਗਾ। ਬਟ ਇਨ ਬ੍ਰੈਂਪਟਨ ਨਾਰਥ ਲੋਕਾਂ ਦੀ ਮੰਗ ਸੀਗੀ, ਹੋਰ ਕੈਵਿਨ ਯਾਰਡ ਹੋਣੀ ਜੋ ਕਿ ਮੇਰੇ ਬਹੁਤ ਚੰਗੇ ਦੋਸਤ ਨੇ, ਉਹਨਾਂ ਬਹੁਤ ਵਧੀਆ ਕੰਮ ਕੀਤਾ ਆ, ਮੈਂ ਬਹੁਤ ਜ਼ਿਆਦਾ ਉਹਨਾਂ ਦੀ ਰਿਸਪੈਕਟ ਕਰਦਾ ਹਾਂ। ਬਟ ਕਿਉਂਕਿ ਪਿਛਲੇ ਪੈਂਡੇਮਿਕ ਦੌਰਾਨ ਅਸੀਂ ਜੋ ਕੁਝ ਦੇਖਿਆ ਉਹਦੇ ਕਰਕੇ ਮੈਨੂੰ ਲੱਗਿਆ ਕਿ ਆਈ ਨੀਡ ਟੂ ਸਟੈਪ ਅਹੈਡ ਅਤੇ ਲੋਕਾਂ ਦੀ ਆਵਾਜ਼ ਨੂੰ ਸਮਝਦੇ ਹੋਏ ਮੈਂ ਨੋਮੀਨੇਸ਼ਨ ਕੰਟੈਸਟ ਕੀਤੀ। ਠੀਕ ਹੈ। ਦੂਸਰਾ, ਜੇ ਤੁਸੀਂ ਇਲੈਕਟ ਹੁੰਦੇ ਹੈਗੇ ਹੋ ਇੱਥੇ ਬ੍ਰੈਂਪਟਨ ਨਾਰਥ ਦੇ ਵਿੱਚ, ਤਾਂ ਤੁਸੀਂ ਕਿਹੜੀਆਂ ਚੀਜ਼ਾਂ ਸਮਝਦੇ ਹੋ ਕਿ ਬ੍ਰੈਂਪਟਨ ਨਾਰਥ ਦੀਆਂ ਕਿਹੜੀਆਂ ਜ਼ਰੂਰਤਾਂ ਨੇ ਇਸ ਵੇਲੇ? ਅਨਦਰ ਪਰਫੈਕਟ ਕੁਐਸਚਨ। ਸੋ ਦ ਥਿੰਗ ਇਜ਼ ਕਿ ਪਿਛਲੇ 4 ਸਾਲਾਂ ਦੇ ਵਿੱਚ ਅਸੀਂ ਇੱਕ ਅਲੱਗ ਦੁਨੀਆ ਦੇਖੀ ਆ। ਉਸਦੇ ਵਿੱਚ ਅਸੀਂ ਇੱਕ ਪੈਂਡੇਮਿਕ ਦੇਖਿਆ। ਉਸ ਪੈਂਡੇਮਿਕ ਨੇ ਇੱਕ ਚੀਜ਼ ਸਾਬਤ ਕੀਤੀ ਕਿ ਜਿਹੜੇ ਇਸ਼ੂਜ਼ ਲੋਕਾਂ ਦੇ ਮਨਾਂ 'ਚ ਪਹਿਲਾਂ ਹੀ ਸੀਗੇ, ਜਿਨ੍ਹਾਂ ਨੂੰ ਲਿਬਰਲ ਦੀ 15 ਸਾਲ ਦੀ ਸਰਕਾਰ, ਕੰਜ਼ਰਵੇਟਿਵ ਦੀ 4 ਸਾਲ ਦੀ ਸਰਕਾਰ, ਜਿਸ ਦੇ ਉੱਤੇ ਨਹੀਂ ਖੜੇ ਉਤਰ ਸਕੇ। ਔਰ ਸਭ ਤੋਂ ਵੱਡਾ ਇਸ਼ੂ ਜਿਸ ਦੇ ਵਿੱਚ ਹੈਗਾ ਹੈਲਥ ਕੇਅਰ ਨੂੰ ਲੈ ਕੇ। ਇੱਕ ਹਸਪੀਟਲ 7 ਲੱਖ ਦੀ ਆਬਾਦੀ ਵਾਸਤੇ ਬਿਲਕੁਲ ਹੀ ਗਲਤ ਆ, ਬਿਲਕੁਲ ਹੀ ਅਨਫੇਅਰ ਆ। ਸੋ ਇਹ ਸਭ ਤੋਂ ਇੰਪੋਰਟੈਂਟ ਮੁੱਦਾ ਆ। ਇਹਦੇ ਨਾਲ ਆਟੋ ਇੰਸ਼ੋਰੈਂਸ। ਆਈ ਰਿਮੈਂਬਰ, ਮੈਨੂੰ ਯਾਦ ਆ ਕਿ ਜਦੋਂ ਜਗਮੀਤ ਸਿੰਘ, ਕਿੰਨੀ ਪੁਰਾਣੀ ਗੱਲ ਹੋ ਗਈ ਹੈ ਕਿ ਜਦੋਂ ਜਗਮੀਤ ਸਿੰਘ ਪਹਿਲੀ ਵਾਰੀ MPP ਬਣੇ ਸਨ, ਉਦੋਂ ਦਾ ਮੁੱਦਾ ਚੱਲ ਰਿਹਾ ਕਿ ਸਾਨੂੰ ਆਟੋ ਇੰਸ਼ੋਰੈਂਸ ਦੀ ਪ੍ਰਾਈਸਿਸ ਘਟਾਉਣੀਆਂ, ਆਟੋ ਇੰਸ਼ੋਰੈਂਸ ਦੀਆਂ ਪ੍ਰਾਈਸਿਸ ਘਟਾਉਣੀਆਂ। ਬਟ ਅਨਫੋਰਚੂਨੇਟਲੀ ਇਹ ਹਮੇਸ਼ਾ ਇੱਕ ਪੋਲੀਟੀਕਲ ਮੁੱਦਾ ਬਣ ਕੇ ਰਹਿ ਜਾਂਦਾ ਹੈ, ਇਲੈਕਸ਼ਨਸ ਦਾ ਮੁੱਦਾ ਬਣ ਕੇ ਰਹਿ ਜਾਂਦਾ ਹੈ। ਤੁਹਾਨੂੰ ਯਾਦ ਹੋਊਗਾ ਕਿ ਕੁਈਨਸ ਪਾਰਕ ਦੇ ਵਿੱਚ ਭਾਵੇਂ ਉਹ ਗੁਰਰਤਨ ਸਿੰਘ ਨੇ, ਭਾਵੇਂ ਉਹ ਸਾਰਾ ਸਿੰਘ ਨੇ, ਜਾਂ ਜਿੰਨੇ ਵੀ NDP ਦੇ MPPs ਨੇ, ਉਹਨਾਂ ਨੇ ਟਾਈਮ ਐਂਡ ਟਾਈਮ ਇਸ ਇਸ਼ੂ ਨੂੰ ਕੁਈਨਸ ਪਾਰਕ ਦੇ ਵਿੱਚ ਉਠਾਇਆ। ਬਟ ਕੰਜ਼ਰਵੇਟਿਵਸ ਨੇ ਇਸ ਮੁੱਦੇ ਨੂੰ ਸੀਰੀਅਸਲੀ ਨਹੀਂ ਲਿਆ ਹੈਗਾ। ਬ੍ਰੈਂਪਟਨ ਦੇ ਅੰਦਰ ਦੇयर ਇਜ਼ ਥਿੰਗ ਕਾਲਡ ਪੋਸਟਲ ਕੋਡ ਡਿਸਕ੍ਰਿਮੀਨੇਸ਼ਨ। ਰੀਜ਼ਨ ਬੀਇੰਗ ਕਿ ਜਿੰਨੀ ਕੁ ਸਾਡੀ ਅਪਰੋਕਸੀਮੇਟਲੀ ਮੌਰਗੇਜ ਹੁੰਦੀ ਆ ਤੇ ਉਨੀ ਕੀ ਅਸੀਂ ਆਟੋ ਇੰਸ਼ੋਰੈਂਸ ਪੇ ਕਰ ਰਹੇ ਹੁੰਦੇ ਆ। ਸੋ ਦਿਸ ਇਜ਼ ਵੈਰੀ ਅਨਫੋਰਚੂਨੇਟ, ਬਟ ਆਈ ਥਿੰਕ ਕਿ ਬ੍ਰੈਂਪਟੋਨੀਅਨਸ ਆਰ ਰੈਡੀ ਨਾਓ। Things are going to change. Once NDP form the government, you will see that we'll have 3 hospitals in Brampton, and not only that, we'll reduce the auto insurance. ਔਰ ਸੰਦੀਪ ਜੀ, ਇੱਕ ਹੋਰ ਇੰਪੋਰਟੈਂਟ ਇਸ਼ੂ ਹੈ ਹਾਈਵੇ ਦਾ। ਕੱਲ ਮੈਂ ਪ੍ਰਭਨੀ ਸਰਕਾਰੀਆ ਹੋਣਾ ਦਾ ਵਾਸ ਰੀਡਿੰਗ ਐਨ ਓਪੀਨੀਅਨ ਪੀਸ ਇਨ ਟੋਰੰਟੋ ਸਟਾਰ ਫਰੋਮ ਦ ਕੈਬਨਿਟ ਮਿਨਿਸਟਰ ਪ੍ਰਭਨੀ ਸਰਕਾਰੀਆ। ਹੀ ਵਾਸ ਐਮਫਸਾਈਜ਼ਿੰਗ ਕਿ ਹਾਈਵੇ 413 ਜਿਹੜਾ ਬੜਾ ਇੰਪੋਰਟੈਂਟ ਹੈਗਾ। ਸੋ NDP ਦੀ ਇਸ ਪੋਜੀਸ਼ਨ ਥੋੜੀ ਅਲੱਗ ਹੈਗੀ ਹੈ। ਮੈਂ ਤੁਹਾਡੇ ਵਿਚਾਰ ਇਹਦੇ ਬਾਰੇ ਜਾਣਨਾ ਚਾਹਾਂਗਾ, ਹਾਈਵੇ 413। ਸੋ ਜਿਹੜੀਆਂ ਤੁਹਾਡਾ ਬਹੁਤ ਸਹੀ ਕੁਐਸਚਨ, ਔਰ ਇਸ ਦੇ ਉੱਤੇ ਕਲੈਰਿਟੀ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ। ਸੋ ਜਦੋਂ ਵੀ ਕੋਈ ਵੀ ਪ੍ਰੋਜੈਕਟ ਕੋਈ ਵੀ ਸਰਕਾਰ ਬਣਾਉਂਦੀ ਹੈ, ਉਹਦੇ ਉੱਤੇ ਸਟੱਡੀਜ਼ ਕੀਤੀਆਂ ਜਾਂਦੀਆਂ ਨੇ। ਜਿਹੜੀਆਂ ਸਟੱਡੀਜ਼ ਕੀਤੀਆਂ ਗਈਆਂ ਨੇ ਉਹਨਾਂ ਦੇ ਵਿੱਚ ਇੱਕ ਗੱਲ ਕਲੀਅਰ ਆ ਕਿ 413 ਜਿਹੜਾ ਆ ਉਹ ਮੇਜਰਲੀ ਡਗਫੋਰਡ ਸਾਹਿਬ ਨੇ ਆਪਣੇ ਦੋਸਤਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਪ੍ਰੋਜੈਕਟਸ ਲਿਆਉਂਦੇ ਨੇ। ਇਸ ਦੇ ਨਾਲ ਟਾਈਮ ਸੇਵਿੰਗ ਨਹੀਂ ਹੋ ਰਹੀ ਹੈਗੀ ਆ, ਲੋਕਾਂ ਦੇ ਸਿਰ ਦੇ ਉੱਤੇ ਬਹੁਤ ਵੱਡਾ ਖਰਚਾ ਜਿਹੜਾ ਸਰਕਾਰੀ ਪੈਸੇ ਦਾ ਉਹ ਪੈ ਰਿਹਾ ਹੈਗਾ ਆ। ਸੋ NDP ਦੀ ਜਿਹੜੇ ਸਟੈਂਡ ਆ ਬਹੁਤ ਕਲੀਅਰ ਆ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਲੋਕਾਂ ਦਾ ਪੈਸਾ ਲੋਕਾਂ ਵਾਸਤੇ ਇਸਤੇਮਾਲ ਹੋਣਾ ਚਾਹੀਦਾ ਆ, ਨਾ ਕਿ ਵੱਡੀਆਂ ਕੰਪਨੀਜ਼ ਜਾਂ ਡਗਫੋਰਡ ਸਾਹਿਬ ਉਹਨਾਂ ਦੇ ਦੋਸਤਾਂ ਲਈ। Or I also have our associate editor Ramona Singh with me, and I think she'd like to ask a question to Ramona ji. We have our Brampton North candidate for NDP, Sandeep Singh with us. Please. Nice to meet you, Sandeep. Congratulations on you becoming a candidate in Brampton North.
Thank you so much, Romana. Like, I'm hearing your voice after so long. Like, I remember when you ran for the federal elections. So, yes, how can, like, I would love to answer your question. Yeah, absolutely. It's a great pleasure to be in touch. So my question for you is that, in 2018, it was a wave for the PCs. Essentially, it was an anti-Kathleen Wynne vote, right? The Liberals were there for 15 years, and people just didn't want Kathleen Wynne to come back. So most people will argue to say that the general voter will not vote for someone. They usually vote against a party or a leader. And so this saw also a surge, and you can say, in a way for the NDP getting the most number of seats and becoming the official opposition. So in your position as a candidate, essentially it's going to be one of the oldest professions, which is door-to-door sales, right? You're going to knock on doors, and you're going to be the representative for your party to be able to answer people's questions and talk about Andrew Horwath and the NDP vision. So how do you see this playing out, given that the Liberals usually come up with policies that are very similar to the NDP and say, hey, we're going to be the ruling party. It's usually between us or the PCs. So vote for us, which is what we saw happen a lot, right? With the people that didn't want a PC or a conservative government to come in, they usually put their votes and they say, if it's an NDP vote or a Liberal vote, let's vote for the party that's going to form government. So 2 questions for you. When you're knocking on doors, how are you going to differentiate yourself from the Liberal Party, which, of course, you're running against a candidate from the Liberal side who is already there as an MPP, so there is that challenge as well to differentiate yourself. And the second question for you is that, how are the promises going to come forward with an NDP government? So people are going to want to know these things. Perfect. So I think people can't trust Stephen Del Duca at all. Mr. Del Duca was part of Kathleen Wynne government. I think people don't forget those 15 years. And whatever is happening today, most of that stuff, most of the mistakes were done by the Liberal government, and Conservatives couldn't make them right. We still remember the cuts healthcare and laid off 1,600 nurses that was done by the Liberal government. We remember that Hydro One was sold by the Liberals. We remember that Liberals made our life expensive. So I think people have seen Liberals, people have seen Conservatives. Now people want to give one chance to NDP because they trust NDP. Why do they trust NDP? Because being on opposition, we have done everything that was supposed to be done by the opposition party. Okay, and I have one more question for you. Now that you've become a new candidate in Brampton North, and I guess what's happened with the previous MPP, now one of the challenges that you're going to have that you'd have to overcome is to make sure you have the riding association on your side and people who were who liked or wanted to vote for the previous candidate, the previous MPP, who they thought would be the candidate. You're going to have to bring them all under the NDP tent and make sure you keep them and you get them to mobilize for you and to send out the new message. So how do you plan on doing that? So that's an amazing question, Romana. The point is, NDP supporters are a family, and we all, they voted for me. So the members have voted for me. That's why I'm the candidate. And I feel that I don't see there is any issues on the ground. And with due respect to Kevin Yard, I appreciate the work that he has done. And I'm pretty sure that the policies of NDP, the bringing new hospital to Brampton, bringing university to Brampton, decreasing auto insurance, these are the issues that should matter. I don't think the issues like who is the candidate, and if that candidate if that candidate has won the nomination, I think people of Brampton North are with that candidate. Great. So you're saying it's about uniting on the platform of the party and making sure that people mobilize for the party. That's great, and I wish you all the best in the upcoming election.
ਥੈਂਕ ਯੂ ਸੋ ਮਚ। ਸੰਦੀਪ ਜੀ, ਲਾਸਟ ਕੁਐਸਚਨ ਹੈਗਾ ਹੈ ਕਿ ਕਿਉਂਕਿ ਤੁਹਾਡੇ ਪਲੇਟਫਾਰਮ ਐਨਡੀਪੀ ਲੀਡਰ ਐਂਡਰੀਆ ਹੌਰਵਤ ਨੇ ਹੁਣੇ ਰਿਲੀਜ਼ ਕੀਤਾ ਹੈਗਾ, ਉਹਦੇ ਵਿੱਚ ਕਈ ਪੁਆਇੰਟਸ ਹਾਈਲਾਈਟ ਕੀਤੇ ਗਏ ਨੇ। ਮੈਂ ਚਾਹਾਂਗਾ ਕਿ ਤੁਸੀਂ ਜਸਟ 2 ਪੁਆਇੰਟਸ, ਕਿਉਂਕਿ ਸ਼ਾਰਟ ਆਫ ਟਾਈਮ, ਜਸਟ 2 ਪੁਆਇੰਟ ਤੁਸੀਂ ਹਾਈਲਾਈਟ ਕਰੋ। ਔਰ ਇੱਕ ਹਾਊਸਿੰਗ ਅਫੋਰਡੇਬਿਲਿਟੀ, ਇਹ ਨੰਬਰ 1 ਇਸ਼ੂ ਹੈ ਇਸ ਵੇਲੇ ਸਾਡੇ ਓਨਟੇਰੀਅਨਸ ਦਾ ਵੀ, GTA ਦਾ ਵੀ, ਐਂਡ ਆਫ ਕੋਰਸ ਬ੍ਰੈਂਪਟਨ ਦਾ ਤਾਂ ਹੈਗਾ ਹੀ ਹੈਗਾ। ਸੋ ਹਾਊਸਿੰਗ ਅਫੋਰਡੇਬਿਲਿਟੀ ਐਨਡੀਪੀ ਕੋਲ ਕੀ ਸੋਲੂਸ਼ਨ ਹੈ? ਵਾਟ ਡੂ ਯੂ ਆਫਰ ਹਾਊਸਿੰਗ ਅਫੋਰਡੇਬਿਲਿਟੀ? Perfect. So I'm going to bring 2 things into this. So Yudhvir ji, ਜਿਵੇਂ ਤੁਹਾਨੂੰ ਪਤਾ ਕਿ ਲਾਈਕ ਮੈਂ ਕਮਿਊਨਿਟੀ 'ਚ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ ਹਾਂ। ਇਲੈਕਸ਼ਨਸ ਕੰਟੈਸਟ ਵੀ ਇਸ ਲਈ ਕਰ ਰਹੇ ਹਾਂ ਕਿਉਂਕਿ ਪੈਂਡੇਮਿਕ ਦੌਰਾਨ ਅਸੀਂ ਬਹੁਤ ਕੁਝ ਦੇਖਿਆ। ਹਰੇਕ ਬੰਦੇ ਨੇ, ਕਿਸੇ ਦੇ ਕੋਈ ਫਰੈਂਡਸ ਦੇ ਉੱਤੇ ਉਹਨਾਂ ਨੇ ਦੇਖਿਆ ਕਿ ਕਿਵੇਂ ਹੈਲਥ ਕੇਅਰ ਸਿਸਟਮ ਟੋਟਲੀ ਫੇਲੀਅਰ ਰਿਹਾ ਬ੍ਰੈਂਪਟਨ ਦੇ ਵਿੱਚ ਖਾਸ ਕਰਕੇ। ਸੋ ਉਹਨਾਂ ਚੀਜ਼ਾਂ ਨੇ ਮੈਨੂੰ ਪੁਸ਼ ਕੀਤਾ। ਸੋ ਹੈਲਥ ਕੇਅਰ ਪਹਿਲੀ ਪ੍ਰਾਇਓਰਿਟੀ ਰਹੂਗੀ। ਹੈਲਥ ਕੇਅਰ ਸਾਡੇ ਲਈ ਸਭ ਤੋਂ ਇੰਪੋਰਟੈਂਟ ਆ। ਅਸੀਂ ਹੈਲਥ ਕੇਅਰ ਨੂੰ ਇੰਪਰੂਵ ਕਰਨਾ ਹੈ, ਨਵੇਂ ਹਸਪੀਟਲਸ ਲੈ ਕੇ ਆਉਣੇ ਆ। ਜਿਹੜਾ ਸੈਕਿੰਡ ਇਸ਼ੂ ਆ ਦੈਟ ਇਜ਼ ਅਫੋਰਡੇਬਿਲਿਟੀ। 100% ਭਾਵੇਂ ਉਹ ਘਰਾਂ ਦੀ ਅਫੋਰਡੇਬਿਲਿਟੀ ਦੀ ਗੱਲ ਹੋਵੇ, ਭਾਵੇਂ ਉਹ ਹਾਈਡਰੋ ਬਿਲਸ ਦੀ ਗੱਲ ਹੋਵੇ, ਭਾਵੇਂ ਉਹ ਆਟੋ ਇੰਸ਼ੋਰੈਂਸ ਦੀ ਗੱਲ ਹੋਵੇ, ਇਹ ਸਾਰੇ ਦੇ ਸਾਰੇ ਇਸ਼ੂਜ਼ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਹਰੇਕ ਬੰਦੇ ਦੀ ਲਾਈਫ ਨੂੰ ਇੰਪੈਕਟ ਕਰਦੇ ਨੇ। ਕਿਸੇ ਨੂੰ ਇਹ ਸੋਚਣਾ ਨਹੀਂ ਚਾਹੀਦਾ ਕਿ ਮੈਂ ਅਗਰ ਅੱਜ ਆਟੋ ਇੰਸ਼ੋਰੈਂਸ ਪੇ ਕਰਦਾ ਪਿਆ ਤੇ ਕਿ ਮੈਨੂੰ ਸ਼ਾਮ ਨੂੰ ਰੋਟੀ ਮਿਲੂਗੀ ਕਿ ਨਹੀਂ ਮਿਲੂਗੀ। ਸੋ ਦੈਟ ਥਿੰਗ ਸ਼ੁਡਨਟ ਬੀ ਡਿਫਾਈਨਡ। ਜਾਂ ਕਿਸੇ ਨੂੰ ਅਗਰ ਦਵਾਈਆਂ ਖਰੀਦਣੀਆਂ ਪੈ ਰਹੀਆਂ ਨੇ ਤੇ ਉਹ ਦਵਾਈਆਂ ਇੰਨੀਆਂ ਮਹਿੰਗੀਆਂ ਹੋਣ ਕਿ ਉਸ ਬੰਦੇ ਨੂੰ ਉਹਦੀ ਪਲੇਟ ਦੇ ਉੱਤੇ ਰੋਟੀ ਨਾ ਆ ਸਕੇ, that shouldn't happen. So we are going to bring pharma care, we are going to bring dental care. These are the issues that should have been done many years ago. But unfortunately, both liberals and conservatives they don't understand कि वो अपने दोस्तां नू वड्डे corporates नू खुश कर दे रहे, ना कि आम बंदे दियां जरूरतां नू पूरा कीता। ठीक है जी। और संदीप जी, बहुत बहुत शुक्रिया, ऑल द बेस्ट। और तुहाडे नाल आउण वाले टाइम दे विच जिहड़ी गलबात जिहड़ी ओ जरूर जारी रहेगी। तुहाडे ऑफिस नू साडे वाई मीडिया वालों आई एम श्योर कि इनविटेशन पहुंच चुकिया होएगा, जिहदे विच कि असीं डिबेट्स जिहड़ियां ने ਉਹ ਵੀ ਕਰਵਾ ਰਹੇ ਹੈਗੇ ਆ वाई मीडिया ਦੇ ਉੱਤੇ। ਅਸੀਂ ਦੱਸ ਦਈਏ ਕਿ ਚੈਨਲ वाई ਦੇ ਉੱਤੇ ਜਿਹੜੀਆਂ ਸਾਡੀਆਂ ਡਿਬੇਟਸ ਹੋਣਗੀਆਂ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਉਹ ਅੰਗਰੇਜ਼ੀ ਦੇ ਵਿੱਚ ਹੋਣਗੀਆਂ। ਕਾਰਨ ਬੜਾ ਸਾਫ਼ ਹੈ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜੇ ਕੁਈਨਸ ਪਾਰਕ ਦੇ ਵਿੱਚ ਤੁਸੀਂ ਜਾਣਾ ਹੈ ਤੇ ਉੱਥੇ ਅੰਗਰੇਜ਼ੀ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਹੈ ਹੋਣੀ ਹੈ। ਔਰ ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਇਸ਼ੂਜ਼ ਨੂੰ ਸਮਝਦੇ ਹੈਗੇ ਹੋ, ਗੱਲਬਾਤ ਕਰ ਸਕਦੇ ਹੈਗੇ ਹੋ, ਸੋ ਔਰ ਕੈਂਡੀਡੇਟ ਬਾਰੇ ਜਾਣਕਾਰੀ ਲੈਣ ਦਾ ਤੁਹਾਨੂੰ ਵਧੀਆ ਮੌਕਾ ਮਿਲਦਾ ਹੈ। ਸੋ ਸਾਡੀਆਂ ਜਿਹੜੀਆਂ ਵਾਈ ਮੀਡੀਆ ਪੋਲੀਟੀਕਲ ਸੈਂਸਸ ਦੇ ਤਹਿਤ ਜਿਹੜੀਆਂ ਸਾਡੀਆਂ ਇਲੈਕਸ਼ਨ ਡਿਬੇਟਸ ਹੋਣਗੀਆਂ, ਅਸੀਂ ਸਾਰਾ ਸਕੈਜੂਲ ਸਾਰਿਆਂ ਦੇ ਨਾਲ ਸਾਂਝਾ ਕਰ ਦਿਆਂਗੇ। ਚੈਨਲ ਵਾਈ ਦੇ ਉੱਤੇ ਤੁਸੀਂ ਕੈਂਡੀਡੇਟ ਨੂੰ ਮਿਲ ਸਕਦੇ ਹੋ, ਦੇਖ ਸਕਦੇ ਹੋ, ਉਹਨਾਂ ਦੇ ਵਿਚਾਰ ਸੁਣ ਸਕਦੇ ਹੋ। ਔਰ ਜ਼ਿਆਦਾ ਫਿਰ ਉਸ ਵੇਲੇ ਇਸ ਲਈ ਇੰਟਰਸਟਿੰਗ ਰਹਿੰਦਾ ਹੈ ਕਿ ਬਾਕੀ ਦੇ ਕੈਂਡੀਡੇਟਸ ਵੀ ਆਪਣੇ ਆਪਣੇ ਵਿਚਾਰ ਆਮਣੇ ਸਾਹਮਣੇ ਜਿਹੜੇ ਰੱਖਦੇ ਨੇ। ਸੋ ਸਾਡੀ ਬੇਨਤੀ ਹੈ ਸਾਰੇ ਸਾਡੇ ਕਾਲਰਸ ਨੂੰ, ਦਰਸ਼ਕਾਂ ਨੂੰ, ਕਿ ਤੁਸੀਂ ਸਾਰੀਆਂ ਡਿਬੇਟਸ ਦੇਖੋ, ਉਸ ਨੂੰ ਸਮਝੋ ਔਰ ਉਸ ਤੋਂ ਬਾਅਦ ਤੁਸੀਂ ਇੱਕ ਸਹੀ ਫੈਸਲਾ ਲੈ ਸਕਦੇ ਹੋ। ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ। ਵੀ ਵਿਸ਼ ਯੂ ਆਲ ਦ ਬੈਸਟ। ਐਨਡੀਪੀ ਵੱਲੋਂ ਬ੍ਰੈਂਪਟਨ ਨਾਰਥ ਦੇ ਕੈਂਡੀਡੇਟ ਸੰਦੀਪ ਸਿੰਘ ਜੀ ਸਾਡੇ ਨਾਲ ਸੀ। ਥੈਂਕ ਯੂ ਜੀ। ਥੈਂਕ ਯੂ ਸੋ ਮਚ ਜੀ, ਧੰਨਵਾਦ। You are watching Channel Y, a South Asian Canadian channel.